ਗੱਡੀ ਦਾ ਹੌਟ ਬਾਕਸ ਬਣਾਇਆ ਕੋਈ ਦਿਖੇ ਨਾ ਡਿਵਾਈਡਰ ਮੇਰੀ ਖੇਡ ਦੀ ਆਸਲੇ ਨਾ ਤੇਰੇ ਵਾਲੀ ਭੱਜ ਜਾਂਦੀ ਦੇਖ ਕੇ ਸਪਾਈਡਰ ਐਂਟੀ ਸਾਰੇ ਦੇਖ ਬੌਸ ਦੀ ਤਰੱਕੀ ਪਈ ਆਲੂ ਸੀਨੇ ਵਿੱਚ ਤੂੰ ਨਿਊਜ਼ੀ ਜੱਟਾ ਤਾਂ ਵੀ ਬੂਝ ਸ਼ਾਮੀ ਵੀ ਨੋ ਨਾ ਜਕੂਜੀ ਤੇਰੇ ਨਾਲ ਸਾਰੇ ਰਹਿੰਦੇ ਰਫੀਊਜੀ ਇਸ਼ਾਰਿਆਂ ਚ ਕਰੇ ਸਾਈਡ ਆਏ ਖੁਦ ਨੂੰ ਕਰੇਗੀ ਕਿਦਾਂ ਲਾਏ ਮੇਰੇ ਟੇਸਟ ਵਾਲੀਆਂ ਜੇਲ੍ਹ ਚ ਚਾਹੀਦੀ ਨਹੀਂ ਕੋਈ ਕਿਊਟੀ ਪਾਏ ਸੀਨ ਸਾਰਾ ਡੂ ਔਰ ਡਾਏ ਉੱਠਦੇ ਸਾਰੀ ਫੂਕ ਦੇ ਗਈਓ ਜੀ 24/7 ਰਹਿੰਦਾ ਹਾਏ ਹੁਸਨਾ ਦੀ ਜਾਨ ਤੜਫ